ثم قبل يوم القيامة سيجند عيسى ابن مريم عليه الصلاة والسلام ایک طے شدہ گل جی صرف بےوقوف لوگوں نے چار انگریزی دے رپڑے تے پروفیسر بن گئے تے احمدی بن گئے انہاں تو زیادہ اس دنیا میرے خیال کوئی احمق نہیں جمع سارے گروہاں چ اکرمند قادیانی جننے افسر ہے پروفیسر ہے سب احمق ناربی آؤں نہ دین دا پتہ اجماع نوں وی توڑی دا کہ جدوں تو قرآن اتریا پوری امت منتی کہ وہ عیسیٰ جڑا آسمان تے اٹھایا گیا زندہ دوبارہ اتر کسی دا اختلاف نہیں یہ مطلب یہاں قصور قرآن دا کہ اس ایڈے وڈے مسئلے نوں وی حل نہیں کر سکے عیسیٰ علیہ السلام دا مرنا کوئی نہیں کہ یوسف علیہ السلام اور حضرت یعقوب علیہ السلام دا مرنا وہ کوئی گل نہیں مریا کہ جیندے انہاں نے دین دا کوئی نہیں وکڑا وہ عیسیٰ علیہ السلام دے زندہ ہونا تو قیامت آئی ہے پوری دنیا کا زیادہ حصہ کافر ہویا بیٹھا بے عیسیٰ علیہ السلام آسمان سے چڑھ گیا خدا دا بیٹا جا کے اپنے باپ دے سجے ہاتھ بیٹھا یہ گل اگر غلط سی اور قرآن جدو اتریا اسے پھیلی سی سائیاں اڑے ہوئے انہوں کو وڈا سہارا سی انہوں خدا بناؤں قرآن کلارا ماردا جڑ سے کہ کدوں آسمان سے اٹھایا گیا مار ہو پیا سما ادا کے لفظوں سے کہ نہیں اٹھایا گیا الٹا کہتا رفا اللہ باقی اللہ نے اٹھایا جڑا وہ اٹھایا وہ کہیں سی وہی کہتا رفا ہی چاہتے سی خدا رفا ہوا اسے ہور منا کرا کرتے دردے وہ آتے سے آسمان سے چڑھیا ہے اسے کوہے زیتون سے ہواری کھڑے سے جدو انہوں کے سامنے اٹھایا گیا اور ہوں اللہ کے سجے ہاتھ بیٹھا آخری کتاب شرک کی جڑا وڈن لی آئی اور وہ جان دی بے سے زندہ ہونے تو عیسائی کافر ہوئے کہہ دینا کہ ماتا مر چکا کتنے لفظ ماتا نہیں ایویں پنگے لیندے پھر دے دین خراب کر دے عیسیٰ علیہ السلام زندہ یہ رب کی قدرت ہے اور انہیں اترا اسے تو فرماؤں دے کہ جنہیں اس وقت دکھ دینا چاہیا وہ یو رومیاں دے ذریعے چھتر پھروایا ایک وقت ہو رہا جب انہوں نے چھتر پھرنا ثم قبل یوم القیامت سید علی سب نے مریم علیہ الصلوۃ والسلام اللہ نے اسے تو زندہ رکھا کہ حرامیوں تسی اسے آندے سے عیسیٰ علیہ السلام پھانسی چڑھوا دیے آ گیا ہوں تھوڑا دماغ ٹھیک کرے اترو گا امام عادل و حاکم مقصد اور میرا مولوی نہیں ہوگا اللہ ایک حکومت دے گا عادل حکمران ہوگا اور انصاف نہ فیصلے بھائی اکتر المسیح دجال و جنود من الیہود اے یہودیاں دا لیڈر جعلی مسیح المسیح دجال ہونا بھی مسیح بنیا ہے دجال فریبی کیونکہ یہودیاں دے صحیفے پڑھے انہوں دیا حدیث کتاباں کہ ایک مسیح آنا جلدے ذریعے تاری شوکت بحال ہونی پھر یروشلم آباد ہونا مسجد اکسا ہیکل سلیمانی بننی ہے جڑا ہوں بھی اچارا کرتے ہیں تو ساری مسجد میں ہٹوں بم مار کے اڑا دیے تو ہیکل سلیمانی بنائیے اپنے وعدے پورے کرنا چاہتے ہیں باقی انہوں نے پیغمبران نے بشارتیں دیتیاں کہ ایسا ہونا قیامت تو پہلا ہے پھر ہیکل سلیمانی بننا اتنے قربانیاں چڑھنیا اتنے پھر حاجیاں دے قافلے آنے اور جس بندے دے ہتھوں ہونا انہوں کیا پرامز مسیح مسیح موت قرآن حدیث مسیح موت کوئی نہیں یہ مرزیاں کڈیا کوئی مسیح موجود نہیں کہ جڑا مرضی بن جائے میاں عبد الوحید آخے میں ہی مسیح موجود ہوں مسیح موجود تو گول مول گل ہے ایک مسیح دے آن کا وعدہ نہیں مسیح ابن مریم کی گل ہے عیسیٰ ابن مریم نے آنا یہ مسیح موجود کیوں بنا جڑا مرضی قبضہ کر لے اور نہ لو جن آنا موجود مال کوئی نہیں عیسیٰ مسیح ابن مریم ساری عمر حضور نے گل کی ہے نبی پاک علیہ السلام یار ساڈے ایمان نال کوئی دشمنی سی یہ کافر ہو کے مرن آنا کوئی ہور سی ساری عمر ایک بار بھی نہ آخیا بھی کسی ہور نے یار آنا عیسیٰ کا میں نہ لینا نہیں ہمیشہ ابن مریم آنا عیسیٰ آنا وہ دنیا جانتی نہیں عیسیٰ کون سی مریم کا بیٹا کیوں ٹھٹھا کر دیتا میں آنا کہ انہوں نہ زیادہ ہمک لکھا دن کوئی پیدا نہیں یہ پاگلوں کا ایک ٹولا جنہیں پہلے ہی کہہ لیا بھی ضرور یہ مننا ہی مننا ہور کوئی گل نہیں نہ کوئی آیا چاہنا حدیث ہے دین ایڈا کہ بخار بنیا جڑا مرضی بنا لے اس تو صاف سیدھا طریقہ میرے بچے سن رہا ہے کسی قادیانی نہ گل ہوئے لمبی گل کی لوڑ نہیں آخیا بھائی جنہوں تھی بنا چاہتے جناب
ਚਲੋ ਉਹ ਮਰ ਚੁੱਕਾ ਹੈ ਨਹੀਂ, ਇੱਥੇ ਮੇਜ਼ 'ਤੇ ਰੱਖੋ ਕਿਤਾਬ। ਈਸਾ ਸਾਹਿਬ ਨੇ ਮਰੀਮ ਅਲੈਹਿਸ ਸਲਾਮ ਦੇ ਨਜ਼ੂਲ ਦੀਆਂ ਹਦੀਸਾਂ ਜਿਹੜੀਆਂ ਨਾ ਮਿਸ਼ਕਾਤ 'ਚ ਇਕੱਠੀਆਂ ਜੇ ਰੱਖ ਲਓ, ਪੜ੍ਹੀ ਜਾਓ, ਉਹਦੇ 'ਚ ਕੋਈ ਗੱਲ ਵੀ ਲੜਦੀ ਹੋਈ ਨਾ ਇਹਦੇ ਨਾਲ ਕਿ ਅਸੀਂ ਕਹਾਂਗੇ ਯਾਰ ਤੁਹਾਨੂੰ ਮੁਕਾਬਲਾ ਲੱਗ ਗਿਆ। ਜਦੋਂ ਦਮਿਸ਼ਕ 'ਚ ਉੱਤਰਨਾ ਹੈ, ਈਸਾ ਹੋਣਾ, ਇਬਨ ਮਰੀਮ ਹੋਣਾ, ਲੁੱਧ 'ਤੇ ਜਾ ਕੇ ਉਹਨੇ ਯਹੂਦੀਆਂ ਦਾ ਜਿੱਥੇ ਹੁਣ ਹਵਾਈ ਅੱਡਾ ਉੱਥੇ ਦਜਾਲ ਨੂੰ ਕਤਲ ਕਰਨਾ ਹੈ, ਕੋਈ ਗੱਲ ਤੁਹਾਡੀ ਲੜਦੀ? ਕਿੱਥੋਂ ਮੁਕਾਬਲਾ ਤੁਹਾਨੂੰ ਲੱਗਾ? ਕੁਛ ਨਹੀਂ। ਔਰ ਮਹਿਦੀ ਦਾ ਵੀ ਹੋਵੇ, ਇਹ ਬਹਿਸ ਨੂੰ ਮੈਂ ਮੁਕਸਰ ਕੀਤਾ, ਸਫ਼ਰ ਤੈਅ ਕਰਤਾ ਵੀ ਲੰਮਾ ਨਾ ਪੈਂਦਾ ਕਰੋ, ਈਸਾ ਅਲੈਹਿਸ ਸਲਾਮ ਜ਼ਿੰਦਾ ਜਾਂ ਮਰ ਗਿਆ ਛੱਡੋ, ਤੁਸੀਂ ਇਹਨੂੰ ਹੀ ਬਣਾਉਣਾ ਨਾ ਮਿਰਜ਼ਾ ਗੁਲਾਮ। ਉਹ ਰਸੂਲ ਕਰੀਮ ਅਲੈਹਿਸ ਸਲਾਮ ਨੇ ਜਿਹੜਾ ਕਿਹਾ ਕਿ ਮਹਿਦੀ ਆਉਣਾ, ਕੱਢ ਕੇ ਪੜ੍ਹੋ ਸਹੀ, ਕਿਹਨੂੰ ਆਖਿਆ? ਫਰਮਾਇਆ ਮੇਰੀ ਬੇਟੀ ਫਾਤਮਾ ਦੀ ਔਰਾਦ 'ਚੋਂ ਹੋਣਾ, ਉਹਦਾ ਨਾਂ ਮੇਰਾ ਨਾਂ ਹੋਣਾ, ਉਹਦੇ ਬਾਪ ਦਾ ਨਾਂ ਮੇਰੇ ਬਾਪ ਦਾ ਨਾਂ ਹੋਣਾ, ਉਹਦੀ ਬੈਤ ਮਕਾਮ ਨੇ ਇਬਰਾਹਿਮ ਔਰ ਹਜਰ ਅਸਵਦ ਦੇ ਦਰਮਿਆਨ ਹੋਣੀ ਹੈ। ਯਾਰ ਕੋਈ ਡੁੱਬਣ ਵਾਲੀ ਗੱਲ ਹੁੰਦੀ ਤਾਂ ਅਸੀਂ ਇਹਨੇ ਡੁੱਬ ਗਿਆ ਵਿਚਾਰੇ, ਡੁੱਬਣ ਵਾਲੀ ਕੋਈ ਨਹੀਂ, ਤੁਸੀਂ ਪਹਿਲਾਂ ਹੀ ਤੈਅ ਕੀਤਾ ਤਾਂ ਅਸੀਂ ਜ਼ਰੂਰ ਇਹਦਾ ਮੁਰੀਦ ਬਣਨਾ ਬਣ। ਹਾਂ, ਜਿਵੇਂ ਕਈ ਠੱਗ ਪੀਰਾਂ ਦੇ ਲੋਕ ਮੁਰੀਦ ਬਣੇ, ਹੋਰ ਧੋਖਾ ਕੋਈ ਨਹੀਂ, ਜ਼ਰਾ ਧੋਖਾ ਨਹੀਂ। ਇਸ ਪਾਰੋਂ ਕਈ ਲੋਕ ਹੈਰਾਨ ਹੁੰਦੇ, ਯਾਰ ਤੁਸੀਂ ਸ਼ੀਆ ਇਹੋ ਜਿਹੀਆਂ ਗੱਲਾਂ ਕਰੋ, ਉਹਨੂੰ ਵੀ ਨਰਮੀ ਕਰਦੇ ਜੀ ਬੜੇ, ਇਹਨਾਂ ਲਈ ਉਹ ਨਰਮੀ ਕੀ ਕਰਾਂ? ਕਿਤਾਬਾਂ ਪੜ੍ਹ ਪੜ੍ਹ ਕੇ ਥੱਕ ਗਿਆ ਕਿ ਸਿਵਾਏ ਝੂਠ ਔਰ ਦਜਲ ਦੇ ਇਹਨਾਂ ਦੇ ਪੱਲੇ ਕੁਛ ਨਹੀਂ, ਹਵਾਲੇ ਝੂਠੇ ਦੇਣਗੇ, ਗੱਲ ਕੁਛ ਦੀ ਕੁਛ ਬਣਾਉਣਗੇ। ਇਸ ਤੋਂ ਬਿਲਕੁਲ ਇੱਕ ਸਮਝੋ ਨਾ, ਜਿਵੇਂ ਦੁਕਾਨਦਾਰ ਹੁੰਦਾ ਸੌਦਾ ਵੇਚਣ ਲਈ, ਉਹ ਫਰੇਬ ਕਰਦਾ, ਇੱਦਾਂ ਦਾ ਗਰੋਹ ਕੋਈ ਦੀਨ ਇਹਨਾਂ ਦੇ ਪੱਲੇ ਨਹੀਂ। ਚਲੋ ਰਵਾਇਤ ਕਮਜ਼ੋਰ ਹੋਵੇ, ਕੋਈ ਅਲੱਗ ਗੱਲ, ਫਰੇਬ ਕਰ। ਤਾਂ ਈਸਾ ਇਬਨ ਮਰੀਮ ਉਤਰਨਾ, ਕੋਈ ਹੋਰ ਨਹੀਂ ਆਉਣਾ, ਈਸਾ ਬੇਟਾ ਮਰੀਮ ਦਾ ਉਤਰਨਾ। ਤਾਂ ਚੂੰਕਿ ਉਹ ਯਹੂਦ ਕੰਬਖਤ ਜਿਹੜੇ ਜਿਸੇ ਈਸਾ ਅਲੈਹਿਸ ਸਲਾਮ ਆਏ, ਉਸ ਵੀ ਉਹਨਾਂ ਨੇ ਵੇਖਿਆ ਵੀ ਹਕੂਮਤ 'ਤੇ ਕੋਈ ਨਹੀਂ ਬਣੀ, ਇੱਥੇ ਕੋਈ ਉਹ ਗੱਲ ਨਹੀਂ ਹੋਈ ਜਿਹੜੀ ਈਸਾ ਮਸੀਹ ਦੇ ਬਾਰੇ, ਉਹਨੂੰ ਨਾ ਮੰਨਿਆ, ਉਹਨੂੰ ਮਾਜ਼ਲਾ ਕਹਿ ਦਿੱਤਾ, ਇਹ ਤਾਂ ਹਲਾਲ ਜ਼ਿਆਦਾ ਹੀ ਨਹੀਂ। ਹਜ਼ਰਤ ਮਰੀਮ ਨੇ ਨਾਊਜ਼ ਬਲਾ ਬਦਕਾਰੀ ਕੀਤੀ, ਉਹ ਖਬੀਸਾਂ ਨੇ ਉਹਨੂੰ ਝੂਠਾ ਕਿਹਾ, ਨਾਪਾਕ ਕਿਹਾ, ਕਤਲ ਦੀ ਸਾਜ਼ਿਸ਼ ਕੀਤੀ, ਔਰ ਹੁਣ ਅਜੇ ਤੱਕ ਡੀਕਦੇ ਆ ਕਿ ਉਹ ਮਸੀਹ ਮਾਊਦ ਆਉਣਾ, ਪਰਾਮਿਤ ਮਸੀਹਾ। ਪਹਿਲੀ ਵਾਰ ਵੀ ਨਹੀਂ ਉਹਨਾਂ ਦੇ ਖਿਆਲ 'ਚ ਅਜੇ ਆਇਆ। ਇਸ ਤੋਂ ਜਦੋਂ ਇੱਕ ਮੱਕਾਰ ਨੇ ਉੱਠ ਖੜੇ ਹੋਣਾ, ਜਿਹੜਾ ਸਾਇੰਸ ਦਾ ਬੜਾ ਮਾਹਿਰ ਹੋਣਾ, ਖੁਦਾ ਨਹੀਂ ਹੋਣਾ, ਕੋਈ ਨਬਵਤ ਨਹੀਂ ਹੋਣੀ ਉਹਦੇ ਕੋਲ, ਮਗਰ ਹੋਣਾ ਬਹੁਤ ਹੁਸ਼ਿਆਰ, ਇੰਨੀ ਤਰੱਕੀ ਹੋ ਜਾਣੀ ਜੇ ਮੁਰਦੇ ਜ਼ਿੰਦਾ ਕਰਨਾ ਨੇ, ਬਾਰਿਸ਼ਾਂ ਮਸਰੂਈ ਬਰਸਾਉਣੀ, ਜਿਹੜਾ ਕੁਛ ਨਮੂਨੇ ਸ਼ੁਰੂ ਵੀ ਹੋਏ ਤਰੱਕੀ ਪਰ, ਐਸਾ ਹੋਣਾ ਉਹਦਾ ਜਾਗ, ਇਹ ਯਹੂਦੀ ਉਹਦੇ ਚੰਡੇ ਥੱਲੇ ਜਮ੍ਹਾਂ ਹੋ ਜਾਣੇ, ਕਿਉਂ ਆ ਗਿਆ ਮਸੀਹ ਮੌਤ, ਇਕੱਠੇ ਹੋ ਜਾਣਗੇ। ਔਰ ਪਤਾ ਨਹੀਂ ਹੁਣ ਉਹ ਸਟੇਜ ਬਣ ਹੀ ਰਿਹਾ ਹੋਵੇ ਕਿ ਉਹ ਹੈਕਲ ਵੀ ਬਣ ਜਾਏ ਤੁਹਾਡੇ ਮਾਨੀ, ਔਰ ਉੱਥੇ ਸਾਰਾ ਉਹ ਕੰਮ ਕਰਕੇ ਵਿਖਾ ਲੈ, ਮਗਰ ਦੱਜਾਲ ਹੋਣਾ, ਝੂਠਾ ਫਰੇਬੀ। ਉਸ ਅੱਲਾ ਨੇ ਸੱਚੇ ਮਸੀਹ ਅਲੈਹਿਸ ਸਲਾਮ ਨੂੰ ਉਤਾਰ, ਔਰ ਨਮਾਜ਼ ਦੇ ਫਜ਼ਰ ਦਾ ਵਕਤ ਹੋਣਾ, ਅੱਲਾ ਦੇ ਰਸੂਲ ਫਰਮਾਉਂਦੇ ਇਕਾਮਤ ਹੋ ਗਈ ਹੋਣੀ ਹੈ। ਕੋਈ ਗੱਲ ਯਾਰ ਮੁਕਾਬਲੇ ਲਈ ਮੈਨੂੰ ਦੱਸੋ ਨਾ ਕਿ ਕਾਦੀਆਂ ਨੇ ਕਾਹਦੀ ਬਹਿਸ ਕਰੀ, ਇੱਕ ਆਦਮੀ ਗਰਕ ਹੋਣਾ ਚਾਹੁੰਦਾ ਉਹਨੂੰ ਕਿਸ ਤਰ੍ਹਾਂ ਬਸਾਇਆ? ਫਜ਼ਰ ਦੀ ਜਮਾਤ ਜਿਹੜੀ ਉਹਦੇ ਲਈ ਇਕਾਮਤ ਹੋ ਚੁੱਕੀ ਹੋਣੀ ਆ, ਮੁਸਲਮਾਨਾਂ ਦੇ ਇਮਾਮ ਮੁਸੱਲੇ 'ਤੇ ਖੜੇ ਹੋਣੇ ਵਾਲੇ ਇਮਾਮ ਮਹਦੀ ਅਲੈਹਿਸ ਸਲਾਮ, ਉਸੇ ਈਸਾ ਅਲੈਹਿਸ ਸਲਾਮ ਨੇ ਉਤਰਾਉਣਾ, ਉਹਨਾਂ ਨੇ ਆਖਣਾ ਯਾ ਰੂਹ ਅੱਲਾ ਤਕਦਮ ਤਾਲ ਸੱਲੇ ਬਣਾ, ਐ ਰੂਹ ਅੱਲਾ ਆਓ, ਬਈ ਕੁਰਾਨ ਹਦੀਸ ਪੜ੍ਹੋ, ਰੂਹ ਅੱਲਾ ਸਵਾਏ ਈਸਾ ਅਲੈਹਿਸ ਸਲਾਮ 'ਤੇ ਕਿਸੇ ਨੂੰ ਆਉਣੇ, ਉਹਨੂੰ ਅੱਲਾ ਨੇ ਆਪਣੀ ਕੁਦਰਤ ਨਾਲ ਪੈਦਾ ਕੀਤਾ, ਰੂਹ ਅੱਲਾ ਹੋ, ਕਿਆ ਅੱਗੇ ਬੜੋ? ਅਤੇ ਈਸਾ ਅਲੈਹਿਸ ਸਲਾਮ ਨੇ ਕੀ ਜਵਾਬ ਦੇਣਾ ਜੇ ਵਿੱਚੋਂ ਹੀ ਜੰਮ ਪੈਣਾ ਸੀ, ਅਤੇ ਉਹਦੇ ਨਮਾਜ਼ ਪੜ੍ਹਾ ਕੇ ਵਿਗੜਦਾ ਸੀ, ਉਹ ਵੀ ਉਮਤੀ ਸੀ? ਨਹੀਂ, ਉਹਨੇ ਆਖਿਆ ਨਾ, ਤਕੜੇ ਮਤ ਅੱਲਾ ਹਾਜ਼ ਅਲਮ, ਅੱਲਾ ਨੇ ਇਸ ਉਮਤ ਨੂੰ ਸ਼ਾਨ ਦਿੱਤੀ ਹੈ, ਰਸੂਲ ਦਾ ਉਮਤੀ ਨਮਾਜ਼ ਪੜ੍ਹਾਊਗਾ, ਮੈਂ ਪਿੱਛੇ ਪੜ੍ਹੂੰਗਾ, ਨਮਾਜ਼ ਨਹੀਂ ਪੜ੍ਹਾਉਣੀ, ਪਿੱਛੇ ਪੜ੍ਹਨੀ ਹੈ ਮਾਵੇਂ ਮੈਗੀ ਦੇ, ਤਾਂ ਕਿ ਪਤਾ ਲੱਗੇ ਕਿ ਈਸਾ ਅਲੈਹਿਸ ਸਲਾਮ ਦਾ ਦੁਬਾਰਾ ਆਉਣਾ ਉਸ ਹੈਸੀਅਤ 'ਚ ਨਹੀਂ, ਹੁਣ ਉਹ ਪਹਿਲੀ ਗੱਲ ਨਹੀਂ ਕਿ ਮੁੜ ਕੇ ਦੁਬਾਰਾ ਨਬੀ ਆ ਗਿਆ ਤਾਂ ਆਪਣਾ ਦੀਨ ਚਲਾ ਦੇ, ਹੁਣ ਰਸੂਲਲਾ ਦੀ ਉਮਤ ਸ਼ਾਮਲ ਹੈ, ਪਿੱਛੇ ਨਮਾਜ਼ ਪੜ੍ਹ। ਅਤੇ ਈਸਾ ਅਲੈਹਿਸ ਸਲਾਮ ਨਮਾਜ਼ ਜੈਸੇ ਹੋਊਗੀ ਫਿਰ ਕਹਿਣਗੇ ਖੋਲੋ ਦਰਵਾਜ਼ਾ, ਅਤੇ ਉਸ ਯਹੂਦੀਆਂ ਦੇ ਲਸ਼ਕਰ ਦੇ ਨਾਲ ਮਸਜਿਦ ਦਮਿਸ਼ਕ ਨੂੰ ਘੇਰਿਆ ਹੋਣਾ, ਅਕਸਾ ਨਹੀਂ, ਅਕਸਾ ਹੋਰ ਹੈ ਯਰੂਸ਼ਲਮ, ਦਮਿਸ਼ਕ ਦੀ ਮਸਜਿਦ 'ਚ ਆਉਣਾ, ਦਰਵਾਜ਼ਾ ਜੈਸੇ ਖੁੱਲ੍ਹਣਾ, ਪਹਿਲਾਂ ਮੁਸਲਮਾਨ ਵਿਚਾਰੇ
ਛੁਪੇ ਬੈਠੇ ਹੋਣੇ, ਬੇਬਸ ਹੋ ਚੁੱਕੇ ਹੋਣੇ ਆ। ਇਮਾਮ ਮਹਿਦੀ ਹੋਰਾਂ ਨੇ ਦੱਸ ਦੇਣਾ ਕਿ ਪਹਿਲਾਂ ਦੌਰ ਬੜਾ ਤਰੱਕੀ ਦਾ ਹੋਣਾ, ਮਗਰ ਉਹ ਦੱਜਾਲ ਨੇ ਗਲਬਾ ਪਾ ਦੇਣਾ। ਜਦੋਂ ਦਰਵਾਜ਼ਾ ਖੁੱਲ੍ਹਣਾ ਫਿਰ ਉਹਦੀ ਸ਼ਾਮਤ ਆ ਜਾਣੀ, ਫਿਰ ਉਹਨੇ ਸਮਝ ਲੈਣਾ ਵੀ ਉਹ ਜਿਹੜਾ ਅੱਲਾਹ ਤਾਲਾ ਨੇ ਮੇਰਾ ਕਾਤਰ ਰੱਖਿਆ ਸੀ ਉਹ ਤਾਂ ਆ ਗਿਆ। ਉਸੇ ਫਿਰ ਉਹਨੇ ਨੱਠਣਾ ਅਤੇ ਦੌੜਨਾ, ਅਕਬਾ ਫੀਕ ਥਣ, ਪਿੱਛੇ ਦਰਿਆ ਉਰਦਨ ਵਗਦਾ ਨਾ, ਪਰ ਮੈਂ ਇਸ ਤੰਗ ਨਾਲੇ ਥਾਣੀ ਦੌੜਨਾ ਔਰ ਬਾਬੇ ਲੁੱਤ 'ਤੇ ਜਾ ਕੇ ਈਸਾ ਅਲੈਹਿਸਲਾਮ ਨੇ ਉਹਨੂੰ ਕਤਲ ਕਰ। ਮੈਂ ਜਾ ਕੇ ਨਕਸ਼ਾ ਵੇਖ ਲਓ, ਯਹੂਦੀਆਂ ਨੂੰ ਪੁੱਛ ਲਓ, ਬਾਬੇ ਲੁੱਤ ਦਾ ਸਾਰਿਆਂ ਤੋਂ ਵੱਡਾ ਅੱਡਾ ਯਹੂਦੀਆਂ ਦਾ, ਏਅਰਪੋਰਟ ਹੈ ਉਹਨਾਂ ਦਾ, ਤੁਸੀਂ ਕਿੱਥੇ ਕਾਦੀਆਂ ਚ ਵੜਦੇ ਫਿਰਦੇ ਜੀ? ਨਾ ਕਿਸੇ ਨੂੰ ਕਤਲ ਕੀਤਾ ਨਾ, ਔਰ ਜਿਹਨੂੰ ਆਖਿਆ ਸੀ ਕਿ ਅਸਲ ਦਜਾਲ ਪਾਦਰੀ ਹੈ, ਬੰਦਾ ਨਹੀਂ ਕੋਈ ਦਜਾਲ, ਰਸੂਲਾ ਲੱਭਦੇ ਰਹੇ ਉਹ ਇਬਨ ਸਯਾਦ ਵਾਰੀ, ਜੇ ਆਪ ਨੂੰ ਇਹ ਸਮਝ ਸੀ ਵੀ ਬੰਦਾ ਨਹੀਂ ਤੇ ਲੱਭਦੇ ਕਦੇ ਨਹੀਂ ਫਿਰਦੇ ਕਿਤੇ ਇਹ ਦਜਾਲ ਨਾ ਹੋਵੇ। ਸਾਹਬਾ ਕਿਉਂ ਕਸਮਾਂ ਖਾਂਦੇ ਵੀ ਯਾਰ ਸੂਰਾ ਨਿਸ਼ਾਨੀਆਂ ਦੇ ਜੀ ਨਜ਼ਰ ਆਉਂਦੀ? ਉਹ ਸਾਰਿਆਂ ਨੂੰ ਪਤਾ ਸੀ ਵੀ ਇੱਕ ਸ਼ਖਸ, ਇੱਕ ਪਰਸਨ ਆ ਜਮਾਤ ਨਹੀਂ, ਮਗਰ ਇਹਨਾਂ ਕੋਲੋਂ ਹੀ ਟੌਂਕ ਬਣਾ ਲਿਆ ਕਿ ਬੰਦਾ ਕੋਈ ਨਹੀਂ ਦਜਾਲ, ਇਹ ਪਾਦਰੀ ਸਾਰੇ ਦਜਾਲ, ਅਤੇ ਪਾਦਰੀ ਦਜਾਲ ਪਾਦਰੀ ਨੂੰ ਕਤਲ ਕੀਤਾ, ਜਾਂ ਉਹਨਾਂ ਨੂੰ ਮੁਸਲਮਾਨ ਹੀ ਤਾਂ ਜਾਂਦੇ ਜੀ, ਕਤਲ ਨਹੀਂ ਕਰਨਾ ਦਲੀਲ ਆ ਮੁਸਲਮਾਨ ਕਰ, ਪਾਦਰੀ ਕੋਈ ਮੁਸਲਮਾਨ ਹੋਇਆ? ਈਸਾਈ ਸਗੋਂ ਮੁਸਲਮਾਨ ਸਗੋਂ ਬਹੁਤ ਮੁਰਤੱਦ ਹੋਇਆ ਅੰਗਰੇਜ਼ੀ ਦੌਰ 'ਚ ਮਿਲਦੇ ਹੁੰਦਿਆਂ, ਹੁਣ ਵੀ ਸਾਰੀ ਦੁਨੀਆ ਕਾਫਰ ਈਸਾਈ ਛਾ ਗਿਆ, ਚੰਗਾ ਯਾਰ ਈਸਾਈ ਨੇ ਮਰਜੀ ਮਾਇਆ, ਕਿਉਂ ਝੂਠ ਬੋਲਦੇ? ਈਸਾ ਇਬਨ ਮਰਯਮ ਜਦੋਂ ਆਉਣਾ ਦਜਾਲ ਨੂੰ ਕਤਲ ਕਰਨਾ, ਯਹੂਦੀਆਂ ਦਾ ਰਸੂਲ ਕਰੀਮ ਅਲੈਹਿਸਲਾਮ ਫਰਮਾਇਆ ਇਹਨਾਂ ਨੂੰ ਥਾਂ ਨਹੀਂ ਲੁਕਣ ਨੂੰ ਲੱਭੀ, ਇਹਨਾਂ ਦਰਖਤਾਂ ਵਾਲੇ ਲੁਕਣਾ, ਪੱਥਰਾਂ ਵਾਲੇ ਲੁਕਣਾ, ਮਗਰ ਉਹ ਦਰਖਤ ਪੱਥਰ ਵੀ ਪਕਾਰ ਉੱਠਣਗੇ ਕਿ ਆਇਆ ਮੁਸਲਮਾਨ ਆ ਯਹੂਦੀ ਲੁਕਿਆ, ਮਰਵਾ ਦਿੱਤਾ ਜਾਊਗਾ ਇਹਨਾਂ ਨੂੰ, ਬਚਣਗੇ ਜਿਹੜੇ ਉਹ ਇਮਾਨ ਲੈ ਆਉਣਗੇ, ਬਚਣਗੇ ਉਹ ਜਿਹੜੇ ਸਿਰਫ ਈਸਾ ਅਲੈਹਿਸਲਾਮ 'ਤੇ ਇਮਾਨ। ਤੋ ਗਲਬਾ ਹੋਇਆ ਕਿ ਨਾ ਜ਼ਿੰਦਗੀ 'ਚ, ਉਸੇ ਵੇਲੇ 3 ਸਦੀਆਂ ਦੇ ਅੰਦਰ ਪਹਿਲਾਂ ਉਹ ਜਿਹਨਾਂ ਨੂੰ ਸਜ਼ਾ ਦਵਾਈ, ਔਰ ਫਿਰ ਈਸਾ ਅਲੈਹਿਸਲਾਮ ਨੂੰ ਦੁਬਾਰਾ ਉਤਾਰਿਆ, ਵਯਕਤੁਲ ਖਿੰਜ਼ੀਰ ਵਯਕਤੁਲ ਸਲੀਬ, ਦਜਾਲ ਨੂੰ ਔਰ ਯਹੂਦੀਆਂ ਨੂੰ ਕਤਲ, ਖਿੰਜ਼ੀਰ ਨੂੰ ਕਤਲ ਕਰੂਗਾ, ਸਲੀਬ ਨੂੰ ਤੋੜੂਗਾ। ਇੱਥੇ ਵੀ ਤਮਾਸ਼ਾ ਬਣਾ ਦੇ ਕਿ ਯਾਰ ਸਲੀਬਾਂ ਤੋੜਨਾ ਤਾਂ ਬੁਰੀ ਗੱਲ ਹੈ, ਅਗਰ ਉਹ ਸਲੀਬ ਵੀ ਪੂਜਦੇ ਕਿਸੇ ਦੇ ਬੁੱਤ ਕਾਹਨੂੰ ਤੋੜਨੇ 'ਚ? ਇਹ ਮੈਂ ਕਾਦੀਆਨੀ ਦੱਸ ਰਿਹਾ ਕਿਉਂਕਿ ਉਮਰ ਗੁਜ਼ਰੀ ਮੇਰੀ, ਲੋਕ ਆਉਂਦੇ ਕਿੱਥੇ ਕਿਤੇ ਫਿਰਦਾ ਰਿਹਾ, ਫਿਰਦਾ ਨਾ ਆਉਂਦਾ ਤੁਹਾਨੂੰ ਕੀ ਦੱਸਦਾ, ਸਭ ਕੁਝ ਫਿਰਿਆ, ਹਰ ਸ਼ਾਇਰ ਨੂੰ ਖੰਗਾਲਿਆ, ਹੱਕ ਲੱਭਾ, ਇਸ ਤੋਂ ਤੁਹਾਨੂੰ ਤਕਸੀਮ ਕਰ ਰਿਹਾ। ਲਓ ਜੀ ਇਹ ਸਲੀਬਾਂ ਤੋੜਨੀਆਂ ਬੜੀ ਬੁਰੀ ਗੱਲ, ਚਲੋ ਕਾਫਰ ਹੀ ਸਹੀ, ਉਹਨਾਂ ਦਾ ਇਹ ਨਿਸ਼ਾਨ ਹੈ ਕਿਉਂ ਤੋੜਨਾ, ਬਿਲਕੁਲ ਠੀਕ ਹੈ। ਜਦੋਂ ਰਸੂਲਾ ਸਲ ਸਲਮ ਮੱਕਾ ਫਤਿਹ ਕੀਤਾ, ਰਸੂਲਾਂ ਨੇ ਬੁੱਤ ਤੋੜੇ ਕਿ ਨਹੀਂ ਤੋੜੇ? ਸਾਰੇ ਬੁੱਤ 360 ਤੋੜਿਆ, ਹੁਬਲ ਉਸ ਤੋਂ ਤੋੜਿਆ, ਔਰ ਫਿਰ ਸਾਰੇ ਦਸਤੇ ਭੇਜਤੇ ਮੈਂ ਇਲਾਕੇ 'ਚ ਵੀ ਜਿੱਥੇ ਜਿੱਥੇ ਲਾ ਤੁਸਾਂ ਦੇ ਬੁਤਖਾਨੇ ਤੋੜ ਜਾਓ। ਕਿਉਂ ਰਸੂਲਾਂ ਨੇ ਤੋੜਾ ਹੈ? ਔਰ ਹਦੀਸੇ ਪਾਕ ਕਿਉਂ ਹਜੇ ਹੁਕਮ ਦਿੱਤਾ ਅਬੂ ਦਾਊਦ ਕਿ ਜਿਹਦੇ ਸਲੀਬ ਲਿਖੋ, ਹੈਂ ਇੱਥੇ ਸਲੀਬ ਉਹਨੇ ਲਟਕਾਈ, ਸਲੀਬ ਭੰਨ ਕੇ ਰੱਖ ਦਿਆ ਪਰ? ਇਸ ਤੋਂ ਇਹ ਕੋਈ ਬੁਰੀ ਗੱਲ ਹੈ ਕਿ ਸ਼ਿਰਕ ਦੇ ਨਿਸ਼ਾਨ ਮਿਟਾਤੇ ਜਾਣ? ਕਿਹੜੀ ਇਹਦੇ 'ਚ ਕਿਆਮਤ ਆਉਂਦੀ? ਹੁਕਮ ਦੇਊਗਾ ਕਿ ਸਾਰੇ ਮਿਟਾ ਦਿਓ, ਔਰ ਇਹ ਕੁਫਰ ਜਿਹੜਾ ਹੈ ਖਤਮ ਹੋਣਾ ਚਾਹੀਏ। ਮੇਰੇ ਨਾਂ 'ਤੇ ਇਹਨਾਂ ਨੇ ਫਰਾਡ ਬਣਾਇਆ, ਕਿਹੜੀ ਸਲੀਬ 'ਤੇ ਮੈਨੂੰ ਲੋਕਾਂ ਨੇ ਚੜਾਇਆ ਸੀ? ਇਹ ਕੋਲੋਂ ਗੱਲ ਬਣਾ ਲਈ, ਮੈਨੂੰ ਸੂਲੀ ਚੜਾਇਆ ਸੀ ਅਤੇ ਲਈ ਫਿਰਦਿਆ, ਭੰਨੋ ਇਹ ਸਲੀਬ, ਮੈਂ ਆ ਜ਼ਿੰਦਾ 'ਚ ਆ ਗਿਆ ਦੁਨੀਆਂ 'ਚ, ਕਿਸੇ ਮੈਨੂੰ ਨਹੀਂ ਸੀ ਮਾਰਿਆ। ਅਤੇ ਖਿੰਜ਼ੀਰ ਨੂੰ ਵੀ ਕਤਲ ਕਰਨਾ, ਖਿੰਜ਼ੀਰ ਨੂੰ ਆਉਂਦੇ ਜੀ ਆ ਨਜ਼ਬਲਾ ਮਿਰਜ਼ਾ, ਜਦੋਂ ਇੱਕ ਸੱਚੀ ਗੱਲ ਦਾ ਉਹ ਸਾਂਸੀਆਂ ਦੀ ਤਰ੍ਹਾਂ ਕੁੱਤੇ ਲੈ ਕੇ ਗਗੜਿਆਂ ਦੀ ਤਰ੍ਹਾਂ ਫਿਰੂਗਾ ਸ਼ਿਕਾਰ ਕਰਨਾ, ਹਰਾਮੀਆਂ ਨਹੀਂ, ਸ਼ਿਕਾਰ ਨਹੀਂ, ਖਿੰਜ਼ੀਰ ਜਿਹੜੇ ਆ ਉਹ ਆਮ ਮਾਰਨ ਦੀ ਲੋੜ ਨਹੀਂ। ਮਗਰ ਜਿਸ ਤਰ੍ਹਾਂ ਅੱਲਾਹ ਦੇ ਰਸੂਲ ਨੇ ਆਖਿਆ ਮਦੀਨੇ ਜਿਹਨਾਂ ਨੇ ਕੁੱਤੇ ਰੱਖੇ ਮਾਰ ਦਿਓ, ਕੁੱਤਿਆਂ ਦੇ ਮਾਰਨ ਦਾ ਹੁਕਮ ਦਿੱਤਾ ਸੀ, ਉਸ ਬਾਅਦ ਜਬਰੀਲ ਅਲੈਹਿਸ ਸਲਾਮ ਆਇਆ ਵੀ ਚਲੋ ਰਾਖੀ ਵਾਲੇ ਯਾਰ ਰਸੂਲਾ ਰਹਿਣ ਦਿਓ, ਕਿਤੇ ਉਮਤ ਹੀ ਨਾ ਮਿਟ ਜਾਏ, ਵਰਨਾ ਹੁਕਮ ਇਹ ਸੀ ਕੁੱਤੇ ਖਤਮ ਕਰਨ। ਖਿੰਜ਼ੀਰ ਕਿਉਂ ਕਤਲ ਕਰਨਾ ਬਾਕੀ ਜਾਨਵਰ 'ਚੋਂ? ਸਾਰੀ ਦੁਨੀਆ 'ਚੋਂ ਮੇਰੇ ਬਜ਼ੁਰਗੋ ਦੋਸਤੋ, ਕਿਸੇ ਉਮਤ ਨੇ ਖਿੰਜ਼ੀਰ ਨਹੀਂ ਖਾਧਾ ਸਿਵਾਏ ਈਸਾ ਅਲੈਹਿਸ ਸਲਾਮ ਦੀ ਉਮਤ, ਯਹੂਦੀ ਨਹੀਂ ਖਾਂਦਾ ਔਰ ਨਹੀਂ, ਸਾਰੇ ਨਬੀਆਂ ਦੇ ਮੰਨਣ ਵਾਲੇ ਜਾਣਦੇ ਖਿੰਜ਼ੀਰ ਹਰਾਮ, ਹਮੇਸ਼ਾ ਤੋਂ ਹਰਾਮ। ਇਸ ਈਸਾ ਅਲੈਹਿਸ ਸਲਾਮ ਤੋਂ ਬਾਅਦ ਜਦੋਂ ਦੀਨ ਤਬਾਹ ਹੋਇਆ, ਉਸ ਵੇਲੇ ਸੈਂਟ ਪਾਲ ਨੇ ਆਖਿਆ ਯਾਰ ਖਾਣ ਪੀਣ ਦਾ ਨੇਕੀ ਨਾ ਕੀਤਾ ਲੱਗੇ, ਖਾਓ ਪੀਓ ਜੋ ਮਰਜ਼ੀ, ਨੇਕ ਬਦ ਹੋਰ ਹੁੰਦੀ ਗੱਲ, ਇਹ ਖਾਣ ਦਾ ਕੋਈ ਨਹੀਂ, ਸ਼ਰਾਬ ਪੀਓ, ਖਿੰਜ਼ੀਰ ਖਾਓ, ਇਹ ਇੱਕ ਉਮਤ ਦਾ ਨਾਮ ਰਹਾ।
ਤਦੇ ਯੂਰਪ ਖਾਂਦਾ, ਔਰ ਇਹਦੀ ਵਜ੍ਹਾ ਨਾਲ ਉੱਥੇ ਮਰਦ ਔਰਤਾਂ ਤਾਂ ਨਹੀਂ ਬਿਲਕੁਲ, ਆ ਜਿਹੜਾ ਮਾਵਾਂ ਭੈਣਾਂ ਨਾਲ ਵੀ ਕਰਨ ਲੱਗ ਪਿਆ ਖਿੰਦੀਰ ਦਾ ਸਰ। ਖਿੰਦੀਰ ਜਾਨਵਰਾਂ 'ਚ ਇੱਕ ਐਸਾ ਬੇਗੈਰਤ ਜਾਨਵਰ ਹੈ ਜਿਹੜਾ ਇੱਕੇ ਵਕਤ ਕਈ ਜਿਹੜੇ ਨਾਰੇ ਇਕੱਠੇ ਹੋ ਜਾਂਦੇ ਅਤੇ ਮਾਦਾ ਨਾਲ ਕਿਤਾਰ ਬਣ ਕੇ ਵਾਰੀ ਵਾਰੀ ਜੁਫਤੀ ਕਰਦੇ, ਇਹਨਾਂ ਨੂੰ ਕੋਈ ਸ਼ਰਮ ਆ ਨਹੀਂ। ਬਾਕੀ ਕੁੱਤੇ ਲੈ ਲਓ, ਭੈਂਸੇ ਲੈ ਲਓ, ਊਂਠ ਲੈ ਲਓ, ਮਰ ਜਾਣਗੇ ਦੋ ਸਾਂਢ ਮਸੀਂ ਤਲਵਾਰਾਂ ਨਾਲ ਉਹਨਾਂ ਨੂੰ ਜੁਦਾ ਕਰਨਾ ਪਊਗਾ ਕਿ ਕਿਉਂ ਮੇਰੇ ਹੁੰਦਿਆਂ ਦੂਸਰਾ ਮੁਬਾਸ਼ਰ। ਗੈਰਤ, ਇਹ ਬੇਗੈਰਤ ਜਾਨਵਰ ਆ। ਇਸ ਤੋਂ ਦੀਨ ਦਾ ਲੋਕ ਪੁੱਛਦੇ ਬੱਕਰਾ ਕਿਉਂ ਹਲਾਲ, ਉਹ ਬਈ ਕਿਉਂ ਦਾ ਮੈਂ ਜਵਾਬ ਯੂਨੀਵਰਸਿਟੀ 'ਚ ਵੀ ਦਿੱਤਾ, ਆ ਗਈ ਕਿਸ਼ਤ ਕਹਿ ਲਓ ਡੇਢ ਘੰਟੇ ਦੀ ਲੈ ਲਓ ਸਵਾਲ ਜਵਾਬ ਹੀ, ਇਹ ਕਿਉਂ ਦਾ ਜਵਾਬ ਹਰ ਗੱਲ ਦਾ ਦੇ ਸਕਦੇ ਹੁੰਦੇ, ਨਬੀ ਕਿਉਂ ਅਸੀਂ ਮੰਨਦੇ, ਸ਼ਰੀਅਤ ਦੀ ਹਰ ਗੱਲ ਦਾ ਕਿਉਂ, ਕੋਈ ਕਿਸੇ ਨੂੰ ਕੋਈ ਨਹੀਂ। ਨਬੀ ਨੂੰ ਲੱਭਣ ਲਈ ਅਕਲ ਚਾਹੀਦੀ ਕਿ ਇਹ ਨਬੀ ਜਿਹੜਾ ਇਹਨੂੰ ਪਰਖ ਲਈ ਹੈਗਾ ਕਿ ਨਹੀਂ, ਗਾਂ ਕਿਉਂ ਕਿਉਂ ਛੱਡੋ ਜੋ ਉਹਨੇ ਦੱਸਿਆ ਮੰਨੋ, ਮਗਰ ਬਜ਼ਾਹਰ ਵੀ ਨਜ਼ਰ ਆ ਗਿਆ ਵੀ ਖਿੰਦੀਰ ਖਾਣ ਵਾਲੇ ਬੇਗੈਰਤ ਹੋ ਜਾਣ। ਬਿਲਕੁਲ ਉਹਨਾਂ ਨੂੰ ਨਾ ਮਾਂ ਦਾ, ਨਾ ਭੈਣ ਦਾ, ਨਾ ਜਨਾਹ, ਨਾ ਕੋਈ ਨਹੀਂ, ਬੇਸ਼ਰਮ ਔਰ ਬੇਹਯਾ ਕੰਮ ਦੁਨੀਆ ਦੇ ਸਾਹਮਣੇ ਆ ਗਏ। ਤੇ ਇਹ ਜਿਹੜਾ ਆਪ ਦੇ ਨਾਂ 'ਤੇ ਸਲੀਬ ਬਣਾਈ ਹੈ ਔਰ ਸੂਰ ਖਾਂਦੇ, ਈਸਾ ਅਲੈਹਿ ਸਲਾਮ ਇਹਨਾਂ ਦੇ ਘਰਾਂ ਤੋਂ ਸੂਰ ਖਤਮ ਕਰਨਗੇ। ਜਦੋਂ ਇਹ ਕਿਹਾ ਜਾਂਦਾ ਬਾਦਸ਼ਾਹ ਨੇ ਮੁਲਕ ਫਤਿਹ ਕੀਤਾ, ਬਾਦਸ਼ਾਹ ਆਪ ਫਤਿਹ ਕਰਦਾ, ਲਸ਼ਕਰ ਹੁੰਦੇ ਹਜ਼ਰਤ ਮਸੀਹ ਅਲੈਹਿ ਸਲਾਮ ਦੇ ਮੁਸਲਮਾਨ ਫੌਜਾਂ ਕੁੱਸ ਜਾਣਗੀਆਂ, ਸਲੀਬਾਂ ਤੋੜ ਜਾਣਗੇ ਔਰ ਖੰਜੀਰ ਜਿਹੜੇ ਇਹਨਾਂ ਦੇ ਪਾਲੇ ਕਤਲ ਹੋਣਗੇ। ਵਾਜਾ ਉਲ ਜਿਜ਼ੀਆ ਤਾਂ ਫਲਾ ਅਕਬਰ ਅਲੈਹਿ ਸਲਾਮ, ਔਰ ਅੱਲਾਹ ਦੇ ਰਸੂਲ ਆਖਿਆ ਫਿਰ ਜਿਜ਼ੀਆ ਖਤਮ ਹੋ ਜਾਊਗਾ। ਇੱਥੇ ਵੀ ਸਵਾਲ ਕਰਦੇ ਲਓ ਜੀ ਰਸੂਲਾਂ ਦੇ ਦੀਨ ਦਾ ਹੁਕਮ ਹੈ ਗੈਰ ਮੁਸਲਮਾਨ ਕੋਲ ਜਿਜ਼ੀਆ ਦੇਣਾ, ਈਸਾ ਅਲੈਹਿ ਸਲਾਮ ਆ ਕੇ ਇਹਨੂੰ ਖਤਮ ਕਰਨ ਦੇ ਇਹਦਾ ਮਤਲਬ ਉਹਨਾਂ ਦੀਨ ਬਦਲਦਾ? ਨਾ ਨਾ ਨਾ, ਸਾਰੀ ਤੁਹਾਡੀ ਅਕਲ ਦਾ ਫਤੂਰ ਆ। ਈਸਾ ਅਲੈਹਿ ਸਲਾਮ ਨੂੰ ਰਸੂਲਾ ਕਹਿ ਗਿਆ ਖਤਮ ਕਰਨ ਦੀ, ਹਜ਼ੂਰ ਪਹਿਲਾਂ ਇਜਾਜ਼ਤ ਦੇ ਗਿਆ। ਇਸ ਪਾਰੋਂ ਸ਼ਰੀਅਤ ਮੁਹੰਮਦੀ ਦਾ ਹੀ ਹੁਕਮ ਆ ਕਿ ਜਜ਼ੀਆ ਉਦੋਂ ਤੱਕ ਜਾਂ ਜਦ ਤੱਕ ਮਸੀਹ ਨਹੀਂ ਆਉਂਦਾ, ਜਦੋਂ ਗੱਲ ਅਸਮਾਨ ਦੇ ਸੂਰਜ ਵਾਂਗੂ ਨੰਗੀ ਹੋ ਗਈ, ਵੀ ਅਸਮਾਨ ਤੋਂ ਤੁਹਾਡਾ ਵੱਡਾ ਉੱਤਰ ਆਇਆ, ਹੁਣ ਤਾਂ ਬੰਦੇ ਦੇ ਪੁੱਤਰ ਬਣੋ, ਉਦੋਂ ਬਾਅਦ ਫਿਰ ਜਜ਼ੀਏ ਦੀ ਲੋੜ ਨਹੀਂ ਹੋਊਗੀ। ਹੁਣ ਦੋ ਹੀ ਸ਼ਾਇਰ ਰਹਿ ਗਈਆਂ, ਜਾਂ ਇਸਲਾਮ ਜਾਂ ਮੌਤ, ਕਲਮਾ ਪੜ੍ਹੋ ਵਰਨਾ ਸਿਰ ਲੈ ਜਾਣਗੇ ਹੁਣ ਤੁਹਾਡੇ। ਵਹਾਜ਼ੇ ਨੁਸਰਤ ਨਜ਼ੀਮਾ, ਇੱਥੇ ਫਿਰ ਮਾਂ ਮੇਰੇ ਜਿਹੜੀ ਫਰਮਾਉਂਦੇ ਵੇਖ ਕਿੱਡੀ ਵੱਡੀ ਮਦਦ ਹੋਈ ਆਪਣੇ ਨਬੀ ਦੀ ਕਿ ਜ਼ਿੰਦਗੀ 'ਚ ਥੋੜ੍ਹੇ ਸਾਲ ਬਾਅਦ ਹੀ ਆਸਮਾਨ ਨੂੰ ਗਏ ਅਤੇ ਰੂਮੀਆਂ ਦੇ ਜ਼ਰੀਏ ਯਹੂਦ ਤਬਾਹ ਕਰਾ ਦਿੱਤੀ, ਅਤੇ ਬਾਅਦ 'ਚ ਆਖਰ ਵਕਤ ਖੁਦ ਆਇਆ ਔਰ ਇਹਨਾਂ ਦਾ ਸੱਤਿਆਨਾਸ਼ ਕੀਤਾ। ਵਹਾਜ਼ੇ ਸੁਨਤ ਅੱਲਾਹ ਤਾਲਾ ਫੀ ਖਲਕੇ ਫੀ ਕਦੀਮ ਦਹਰ ਵ ਹਦੀਸੇ ਅੰਨਉ ਯਨਸੁਰ ਇਬਾਦ ਅਲ ਮੁਮਿਨੀਨ ਫੀ ਦੁਨੀਆ ਵਾ ਯੁਕਰ ਆਯੁਨ ਮਿਮਨ ਆਜ਼ਾਬ, ਆਂਦਾ ਇਹ ਹੀ ਅੱਲਾਹ ਦੀ ਵੱਡੀ ਸੁਨਤ ਦਾ ਵਾਅਦਾ ਕੀਤਾ ਕਿ ਮੈਂ ਰਸੂਲ ਉਹਨਾਂ ਦੇ ਸਾਥੀਆਂ ਦੀ ਮਦਦ ਕਰੂੰਗਾ, ਤੂੰ ਲੱਭਦਾ ਵੀ ਜੀਂਦੀ ਜੀਂਦੀ ਉਹ ਤਖ਼ਤ 'ਤੇ ਬਹਿ ਜਾਣੇ, ਮਦਦ ਕੋਈ ਨਹੀਂ, ਇੱਕ ਉਹਨਾਂ ਦਾ ਦੀਨ ਨਹੀਂ ਮਿਠੂਗਾ ਮਿਸ਼ਨ ਔਰ ਉਹਨਾਂ ਦੇ ਜਿਹੜੀ ਅਕਦਾਰ ਰਸੂਲ ਦੇ ਗਏ ਕਿਆਮਤ ਤੱਕ ਉਹ ਪਹਾੜ ਦੀ ਤਰ੍ਹਾਂ ਦੁਨੀਆ ਅਮਲ ਕਰੇ ਨਾ ਕਰੇ। ਕਈ ਮੁਸਲਮਾਨਾਂ ਦੇ ਜੀ ਦੀਨ ਏਡਾ ਸੋਹਣਾ ਅਸੀਂ ਕਿਉਂ ਦਲੀਲ, ਬਈ ਉਹ ਤੁਹਾਡਾ ਆਪਣਾ ਕਸੂਰ, ਸਿਹਤ ਦੇ ਅਸੂਲ ਸਾਰੀ ਦੁਨੀਆ ਨੂੰ ਪਤਾ ਜਦੋਂ ਤੋਂ ਦੁਨੀਆ ਬਣੀ ਕਿ ਥੋੜ੍ਹਾ ਖਾਓ ਪਰਹੇਜ਼ ਕਰੋ, ਉਹ ਸਾਰੇ ਮੋਮਿਨ ਕਾਫਰ ਸਾਰੇ ਤਬੀਬ ਲਿਖਦੇ, ਜਿਹੜਾ ਅਮਲ ਕਰ ਲੈਂਦਾ ਉਹ ਠੀਕ ਰਹਿੰਦਾ, ਜਿਹੜਾ ਨਹੀਂ ਆਪੇ ਬਿਮਾਰ ਹੁੰਦਾ ਫਿਰਦਾ, ਉਹ ਸਜ਼ਾ ਆਪ ਪਾਉਂਦਾ, ਅਸੂਲ ਨਹੀਂ ਗਲਤ ਹੋ ਸਕਦੇ। ਜਿਵੇਂ ਅਸੂਲ ਤੇਬਿਆ, ਇਸੇ ਤਰ੍ਹਾਂ ਦੀਨ ਦੇ ਸ਼ਰਾਏ ਔਰ ਬੁਨਿਆਦੀ ਅਸੂਲ ਕਿਆਮਤ ਤੱਕ ਕੋਈ ਕੋਈ ਅਦਲ ਕਰੋ, ਰਹਿਮ ਕਰੋ, ਇਨਸਾਫ ਕਰੋ, ਦੂਜਿਆਂ ਦੀ ਹਮਦਰਦੀ ਕਰੋ, ਕੌਣ ਇਹਨਾਂ ਨੂੰ ਮਿਟਾ ਸਕਦਾ? ਅਮਲ ਕਰੇ ਨਾ ਕਰੇ ਬੇਈਮਾਨ ਨੂੰ ਵੀ ਮੰਨਣਾ ਪੈਂਦਾ, ਉਦੋਂ ਪਤਾ ਲੱਗਦਾ ਜਿਹੜਾ ਝੂਠ ਬੋਲਦਾ ਨਾ, ਜਦ ਉਹਦੇ ਨਾਲ ਕੋਈ ਝੂਠ ਬੋਲਦਾ ਨਾ, ਉਸ ਦਿਨ ਪੁੱਛੇ ਵੀ ਹੁਣ ਐਡਾ ਕਿ ਤੜਫਦਾ, ਮੇਰੇ ਨਾਲ ਜੀ ਫਰਾਡ ਕਰ ਲਿਆ, ਬਈ ਤੂੰ ਰੋਜ਼ ਕਰਦਾ ਹੁਣ ਤਕਲੀਫ ਹੋਈ, ਯਾਨੀ ਪਤਾ ਇਹਨੂੰ ਵੀ ਆ ਫਰਾਡ ਕਰਨ ਨੂੰ ਕਿ ਫਰਾਡ ਬੁਰੀ ਹੈ, ਬਿਲਕੁਲ ਬੁਰੀ ਹੈ। ਜਦੋਂ ਆਪਣੇ 'ਤੇ ਪੈਂਦੀ ਸਮਝ ਆ ਜਾਂਦੀ, ਤਾਂ ਅੰਬੀਆ ਅਲੈਹਿ ਸਲਾਮ ਦੀ ਇੱਕ ਤਾਂ ਤਾਲੀਮਾਤ ਅਬਦੀਅਤ, ਦੂਸਰਾ ਇੱਕ ਉਹਨਾਂ ਦੇ ਹੱਕ 'ਚ ਲਿਸਾਨ ਨਲੀਆ, ਕੁਰਾਨ ਦਾ ਉਹਨਾਂ ਦੇ ਹੱਕ 'ਚ ਤਾਰੀਫ ਦੀਆਂ ਜ਼ਬਾਨਾਂ ਖੋਲਦੀਆਂ, ਜਿੱਥੇ ਕੋਈ ਬੋਲੂਗਾ ਗੈ ਗੁਜ਼ਰੇ ਦੌਰ 'ਚ ਈਸਾ ਅਲੈਹਿ ਸਲਾਮ, ਮੂਸਾ ਅਲੈਹਿ ਸਲਾਮ ਕਹੂਗਾ, ਜਦੋਂ ਜਿਨ ਬੁਰਾਈ ਦੀ ਕੀਤੀ ਲੋਕ ਉਹਦੀ ਜ਼ੁਬਾਨ ਕੱਟ ਦੇਣਗੇ, ਤੂੰ ਖਾਉਣੇ ਅੱਲਾਹ ਦੇ ਪੈਗੰਬਰਾਂ ਨੂੰ ਕਹਿਣਾ।